ਵੋਟਾਂ ਦਾ ਅਖੀਰਲਾ ਹਫ਼ਤਾ ਔਰ ਹੁਣ ਸਾਰੀ ਸਿਆਸੀ ਪਾਰਟੀਆਂ ਨੇ ਪੂਰੀ ਵਾਹ ਲਗਾ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਹੁਣ ਪੰਜਾਬ ਆ ਰਹੇ ਨੇ ਤਾਂ ਦੂਜੇ ਪਾਸੇ ਭਾਜਪਾ ਦੇ ਵੱਲੋਂ ਅਮਿਤ ਸ਼ਾਹ ਤੋਂ ਲੈ ਕੇ ਪ੍ਰਧਾਨ ਮੰਤਰੀ ਮੋਦੀ ਤੱਕ ਔਰ ਮੋਦੀ ਤੋਂ ਲੈ ਕੇ ਉੱਤਰ ਪ੍ਰਦੇਸ਼ ਦੇ ਸੀ ਐਮ ਯੋਗੀ ਤੱਕ ਜਿਹੜੇ ਨੇ ਔਰ ਇੱਥੇ ਲਗਾਤਾਰ ਹੁਣ ਗੇੜੇ ਜਿਹੜੇ ਨੇ ਪੰਜਾਬ ਦੇ ਵਿੱਚ ਮਾਰ ਰਹੇ ਨੇ। ਅਨੰਦਪੁਰ ਦੀ ਕੀ ਪੁਜੀਸ਼ਨ ਹੈ ਔਰ ਆਮ ਆਦਮੀ ਪਾਰਟੀ ਇਸ ਵੇਲੇ ਪੰਜਾਬ 'ਚ ਕਿੱਥੇ ਖੜੀ ਹੈ? ਅਨੰਦਪੁਰ ਸਾਹਿਬ ਤੋਂ ਜਿਹੜੇ ਕੈਂਡੀਡੇਟ ਨੇ ਗੱਲਬਾਤ ਜਿਹੜੀ ਹੈ ਉਹ ਕਰ ਲੈਂਦੇ ਹਾਂ। ਬਲਵਿੰਦਰ ਸਿੰਘ ਕੰਗ ਹੋਰਾਣਾ, ਕੰਗ ਸਾਹਿਬ ਪ੍ਰਧਾਨ ਮੰਤਰੀ ਵੀ ਹੁਣ ਗੇੜੇ ਮਾਰ ਰਹੇ ਨੇ, ਉਹ ਕਹਿ ਰਹੇ ਨੇ ਕਿ ਪੰਜਾਬ ਦੀ ਸਰਕਾਰ ਤਾਂ ਦਿੱਲੀ ਤੋਂ ਚੱਲਦੀ ਹੈ, ਰਿਮੋਟ ਵਾਲੇ ਮੁੱਖ ਮੰਤਰੀ ਨੇ ਔਰ ਦਿੱਲੀ ਤੋਂ ਸਾਰੇ ਫੈਸਲੇ ਜਿਹੜੇ ਨੇ ਉਹ ਲਿੱਤੇ ਜਾਂਦੇ ਨੇ ਔਰ ਦਿੱਲੀ ਦੇ ਜਿਹੜੇ ਮਾਲਕ ਨੇ ਉਹ ਜੇਲ੍ਹ 'ਚ ਬੰਦ ਨੇ। ਦੇਖੋ, ਪ੍ਰਧਾਨ ਮੰਤਰੀ ਜੀ ਦਾ ਪੂਰਾ ਜਿਹੜਾ ਰਵੱਈਆ ਹੈ ਉਹ ਪੂਰਾ ਆਰਟੀਫਿਸ਼ੀਅਲ ਹੈ। ਪਹਿਲੇ ਦਿਨ ਜਿਹੜੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੀਆਂ ਪੱਗਾਂ ਲਾਈਆਂ ਦਿੱਲੀ 'ਚ, ਉਹਨਾਂ ਨੂੰ ਸ਼ਹੀਦ ਕੀਤਾ ਹੈ, ਜਿਨ੍ਹਾਂ ਨੂੰ ਗੋਲੀਆਂ ਮਰਵਾਈਆਂ, ਜਿਹੜੇ ਕਿਸਾਨਾਂ ਨੂੰ ਗੱਡੀਆਂ ਥੱਲੇ ਦੇ ਕੇ ਦਰਨ ਵਾਲੇ ਨੂੰ ਆਪਣੀ ਕੈਬਨਿਟ ਦਾ ਹਿੱਸਾ ਬਣਾਇਆ, ਉਹ ਕਿਹੜੇ ਮੂੰਹ ਨਾਲ ਪੰਜਾਬ 'ਚ ਗੱਲਾਂ ਕਰ ਰਿਹਾ? ਸੋ ਇਹ ਸਭ ਮੈਨੂੰ ਲੱਗਦਾ ਵੀ ਆਪਣੇ ਪ੍ਰਧਾਨ ਮੰਤਰੀ ਜੀ ਵੈਸੇ ਡਰਾਮਾ ਕਰਨ ਲਈ ਸਾਰੀ ਦੁਨੀਆਂ 'ਚ ਜਾਣੇ ਜਾਂਦੇ ਆ। ਉਹ ਸੋਚਦੇ ਆ ਵੀ ਪੰਜਾਬ ਵਾਲਿਆਂ ਨੂੰ ਅਸੀਂ ਗੁੰਮਰਾਹ ਕਰ ਲਾਂਗੇ, ਅਤੇ ਇਸ ਤਰ੍ਹਾਂ ਨਹੀਂ ਹੋਣਾ। ਪੰਜਾਬ ਵਾਲੇ ਨਾ ਪਹਿਲਾਂ ਮੋਦੀ ਜੀ ਗੱਲਾਂ 'ਚ ਆਏ ਆ, ਨਾ ਹੁਣ ਆਏ, ਕਿਉਂਕਿ ਪੰਜਾਬ ਵਾਲਿਆਂ ਨੂੰ ਪਤਾ ਵੀ ਪ੍ਰਧਾਨ ਮੰਤਰੀ ਜੀ ਪੂਰੀ ਤਰ੍ਹਾਂ ਇੱਕ ਆਰਟੀਫਿਸ਼ੀਅਲ ਪਰਸਨੈਲਿਟੀ ਹੈ, ਜਿਹੜੇ ਸਿਰਫ ਡਰਾਮਾ ਕਿੰਗ ਦੇ ਨੌਰ 'ਤੇ ਕੰਮ ਕਰਦੇ ਆ। ਡਰੱਗਸ ਕਹਿ ਰਹੇ ਕਿ ਪੰਜਾਬ 'ਚ ਪੰਜਾਬ ਦੀ ਹਾਲਤ ਖਰਾਬ ਕਰ ਰਿਹਾ, ਪੰਜਾਬ ਦੀ ਇਕੋਨਮੀ ਖਰਾਬ ਹੈ, ਗੈਂਗਸਟਰ ਜਿਹੜੇ ਨੇ ਉਹ ਪੰਜਾਬ 'ਚ ਐਕਟਿਵ ਨੇ ਔਰ ਭਾਜਪਾ ਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਖਤਮ ਕਰਕੇ ਪੰਜਾਬ ਨੂੰ ਪੈਰਾਂ 'ਤੇ ਲਿਆ ਸਕਦੀ ਹੈ। 3,500 ਕਰੋੜ ਦੀ ਡਰੱਗਸ 'ਤੇ ਗੁਜਰਾਤ ਦੇ ਜਿਹੜੇ ਪੋਰਟ ਤੋਂ ਮਿਲ ਰਹੀ ਹੈ ਔਰ ਜਿਹਨੂੰ ਪੰਜਾਬ ਪੁਲਿਸ ਦੇ ਕੁਛ ਅਫਸਰਾਂ ਦੇ ਇਨਫੋਰਮੇਸ਼ਨ 'ਤੇ ਲੱਗ, ਔਰ ਉਹ ਡਰੱਗਸ ਸਭ ਤੋਂ ਵੱਧ ਅਤੇ ਸਭ ਤੋਂ ਵੱਡੀਆਂ ਖੇਪ ਡਰੱਗਸ ਦੀਆਂ ਉਹ BJP ਰੂਲਡ ਗੁਜਰਾਤ, ਜਿਹੜਾ ਪ੍ਰਧਾਨ ਮੰਤਰੀ ਜੀ ਦਾ ਹੋਮ ਸਟੇਟ ਹੈ, ਉੱਥੋਂ ਬਰਾਮਦ ਹੋਈਆਂ। ਅਤੇ ਪੰਜਾਬ ਨੂੰ ਕਿਹੜੇ ਮੁੰਨਾ? ਫਿਰ ਦੂਜੀ ਗੱਲ, ਪੰਜਾਬ 'ਚ ਤਾਂ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਉਹ ਤੋਂ ਬਾਹਰੋਂ ਵੀ ਜਿਹੜੀ ਡਰੱਗਸ ਆਉਂਦੀ ਆ ਉਹਦੇ 'ਤੇ ਵੀ BSF ਦਾ ਪੈਰਾ, ਅਤੇ BSF ਵੀ ਪ੍ਰਧਾਨ ਮੰਤਰੀ ਦੇ ਕੰਟਰੋਲ 'ਚ ਹੈ, ਤਾਂ ਕਿਉਂ ਨਹੀਂ ਉਹਨੂੰ ਸਖਤੀ ਕਰਦੇ? ਗੱਲ ਇਹ ਆ ਵੀ ਇਹ ਤਾਂ ਉਹਨਾਂ ਲੋਕਾਂ 'ਚ ਖੜੇ ਦਿਖਾਈ ਦੇ ਰਹੇ ਆ ਪ੍ਰਧਾਨ ਮੰਤਰੀ, ਜਿਹੜੇ ਪੰਜਾਬ ਦਾ ਨੁਕਸਾਨ ਔਰ ਬੇੜਾ ਗਰਕ ਕਰਨਾ ਚਾਹੁੰਦੇ ਆ। ਗੈਂਗਸਟਰ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਜਿਹੜੇ ਪ੍ਰਧਾਨ ਮੰਤਰੀ ਦੇ ਵੱਲੋਂ ਚੁੱਕੇ ਜਾ ਰਹੇ ਆ। ਦੇਖੋ, ਗੈਂਗਸਟਰ ਪੰਜਾਬ ਦੀ ਇੱਕ ਵੱਡੀ ਸਮੱਸਿਆ ਹੈਗੀ ਆ ਔਰ ਬਹੁਤ ਪਹਿਲਾਂ ਤੋਂ ਇਹ ਸ਼ੁਰੂ ਹੋਈ ਹੈ ਜਦੋਂ ਅਕਾਲੀ ਔਰ ਕਾਂਗਰਸੀਆਂ ਨੇ ਨੌਜਵਾਨਾਂ ਨੂੰ ਪੋਸਟ ਬਣਾਈ ਦੇ ਕੇ ਗਲਤ ਰਸਤੇ ਧੱਕਿਆ। ਔਰ ਤੁਸੀਂ ਬੰਕਰ ਜੀ ਰਿਕਾਰਡ ਕਢਾ ਲਓ, 2007 ਤੋਂ ਬਾਅਦ ਹਰ ਸਾਲ ਇੱਕ ਯੂਥ ਅਕਾਲੀ ਦਲ ਦਾ ਲੀਡਰ ਮਰ ਰਿਹਾ ਗੈਂਗਵਾਰ 'ਚ, ਇੱਕ ਕਾਂਗਰਸ ਦਾ ਮਰ ਰਿਹਾ। ਇਹਦਾ ਮਤਲਬ ਇਹਨਾਂ ਨੇ ਨੌਜਵਾਨਾਂ ਨੂੰ ਰਾਜਨੀਤੀ 'ਚ ਲਿਆ ਕੇ ਉਹਨਾਂ ਨੂੰ ਗਲਤ ਰਸਤੇ 'ਤੇ ਪਾਇਆ, ਉਹਨਾਂ ਨੂੰ ਗੈਂਗਸਟਰ ਬਣਾਇਆ। ਆਮ ਆਦਮੀ ਪਾਰਟੀ ਦਾ ਕਿਸੇ ਵੀ ਲੀਡਰ ਦਾ ਨਾਂ ਕਿਸੇ ਗਲਤ ਕੰਮ ਨਾਲ ਜੁੜਦਾ ਹੋਵੇ ਫਿਰ ਦੱਸੋ ਨਾ। ਨਾਮ ਤਾਂ ਜੁੜਦਾ ਹੈ ਵਿਕਰਮ ਜੀਠੀਆ ਨਾਲ, ਨਾਮ ਜੁੜਦਾ ਹੈ ਰਾਜੇ ਵੜਿੰਗ ਨਾਲ, ਨਾਮ ਜੁੜਦਾ ਹੈ ਬਾਕੀ ਜਿਹੜੇ ਕਾਂਗਰਸ ਅਕਾਲੀ ਲੀਡਰਾਂ ਨਾਲ। ਤੋਂ ਉਹ ਤਾਂ ਨਾਲੇ ਆਪ ਕਹਿ ਰਹੇ ਆ, ਜਿਹੜੇ ਮੁੰਡੇ ਗਲਤ ਰਸਤੇ 'ਤੇ ਪੈ ਗਏ ਆ, ਚੰਗੇ ਘਰਾਂ ਦੇ ਬੱਚੇ, ਉਹ ਆਪਣੇ ਟੈਲੀਵਿਜ਼ਨ ਇੰਟਰਵਿਊਆਂ 'ਚ ਨਾਂ ਲੈ ਰਹੇ ਅਕਾਲੀ ਕਾਂਗਰਸ ਲੀਡਰਾਂ ਦੇ, ਤੋਂ ਬੇੜਾ ਗਰਕ ਤਾਂ ਇਹਨਾਂ ਨੇ ਕੀਤਾ। ਹਾਂ, ਮਾਨ ਸਾਹਿਬ ਉਹਨਾਂ ਨੂੰ ਮੌਕਾ ਦੇ ਰਿਹਾ, ਮੇਨ ਸਟ੍ਰੀਮ 'ਚ ਆਓ, ਇਹ ਗਲਤ ਰਸਤਾ ਛੱਡੋ। ਜਿਹੜੇ ਨਹੀਂ ਮੰਨਦੇ, ਹੀਨੀਅਸ ਕ੍ਰਾਈਮ 'ਚ ਇਨਵੋਲਵ ਹੈ, ਅੱਜ ਦੇ ਇਨਕਾਊਂਟਰ ਵੀ ਕੀਤੇ ਆ, ਜੇਲ੍ਹਾਂ 'ਚ ਬੰਦ ਵੀ ਕੀਤੇ ਆ। ਹਾਂ, ਕੁਛ ਗੈਂਗਸਟਰਾਂ ਨੂੰ BJP ਹੁਣ ਪੈਟਰੋਨੇਸ ਕਰਨ ਲੱਗ ਗਈ ਆ, ਜਿਨ੍ਹਾਂ ਨੂੰ ਜਿਹੜਾ ਆ ਉਹ ਧਾਰਮਿਕ ਰੰਗਤ ਦੇ ਕੇ ਨੈਸ਼ਨਲ ਹੀਰੋ ਬਣਾ ਰਹੀ ਹੈ ਪਾਰਟੀਕੁਲਰ ਧਰਮ ਦੇ ਨਾਂ 'ਤੇ। ਉਹ ਮੈਨੂੰ ਲੱਗਦਾ ਦੇਸ਼ ਲਈ ਬਹੁਤ ਖਤਰਨਾਕ ਹੈ। ਸੁਨੀਲ ਜਾਖੜ ਭਾਜਪਾ ਦੇ ਜਿਹੜੇ ਸੂਬੇ ਦੇ ਪ੍ਰਧਾਨ ਨੇ,
ਉਹ ਕਹਿ ਰਹੇ ਕਿ ਜਿਹੜੇ ਕਿਸਾਨ ਜੋ ਕੁਛ ਕਰ ਰਹੇ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਚਿਹਰੇ ਨੇ, ਇਹਨਾਂ ਨੂੰ ਵਰਤਿਆ ਜਾ ਰਿਹਾ ਵੈ। ਔਰ ਇੱਥੋਂ ਤੱਕ ਕਹਿ ਰਹੇ ਨੇ ਕਿ ਕਿਸਾਨ ਜਥੇਬੰਦੀਆਂ ਦੇ ਆਗੂ ਉਸ ਵੇਲੇ ਇਲੈਕਸ਼ਨ ਲੜੇ, ਜ਼ਮਾਨਤਾਂ ਜ਼ਬਤ ਹੋ ਗਈਆਂ, ਹੁਣ ਇਸ ਬਾਬਤ ਜਦੋਂ ਭਾਜਪਾ ਦੇ ਉਮੀਦਵਾਰਾਂ ਨੂੰ ਘੇਰਿਆ ਜਾ ਰਿਹਾ, ਉਹ ਨਿਸ਼ਾਨਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਵੀ ਲਾ ਰਹੇ, ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਉੱਤੇ ਵੀ ਲਗਾ ਰਹੇ। ਤੇ ਜਦੋਂ ਕਾਂਗਰਸ ਚ ਹੁੰਦੇ ਸੀ ਜਾਖੜ ਸਾਹਿਬ, ਜਦੋਂ ਕਿਸਾਨ ਅੰਦੋਲਨ ਚੱਲਿਆ, ਉਦੋਂ ਫਿਰ ਕੌਣ ਕਰ ਰਿਹਾ ਸੀ? ਉਦੋਂ ਤੇ ਕਿਸਾਨਾਂ ਇਹੀ ਕਿਸਾਨ ਸੀ, ਉਦੋਂ ਜਾਖੜ ਸਾਹਿਬ ਹਿਮਾਇਤ ਕਰਦੇ ਸੀ। ਜਾਂ ਤੇ ਜਾਖੜ ਸਾਹਿਬ ਕਹਿਣ ਵੀ ਉਦੋਂ ਮੈਂ ਸਹੀ ਸੀ ਜਾਂ ਮੈਂ ਹੁਣ ਸਹੀ, ਜਾਂ ਉਦੋਂ ਗਲਤ ਸੀ ਜਾਂ ਹੁਣ ਗਲਤ ਹੈ। ਇੱਥੇ ਉਹ ਜਾਖੜ ਸਾਹਿਬ ਕਹਿ ਕਰਨ ਵੀ ਇਹ ਦੋਗਲਾ ਤੇ ਦੋਹਰਾ ਮਾਪਦੰਡ ਕਿਉਂ ਅਪਣਾਉਂਦੇ ਆ? ਬਾਕੀ ਜਾਖੜ ਸਾਹਿਬ ਹੁਣ ਵਿਚਾਰੇ ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ, ਨਾ ਪਲੇਅਰਾਂ ਚੋਂ, ਨਾ ਸਪੇਅਰਾਂ ਚੋਂ, ਗੱਲ ਇਹ ਆ ਲੱਤਾਂ ਭਾਰ ਝੱਲਦੀਆਂ ਨਹੀਂ ਆ। ਪੰਗਾ ਲਿਆ ਸੀ ਰਾਜ ਸਭਾ ਲੈਣ ਲਈ, ਉਹ ਭਾਜਪਾ ਵਾਲਿਆਂ ਨੇ ਦਿੱਤੀ ਨਹੀਂ ਆ। ਇਲੈਕਸ਼ਨ ਲੋਕ ਸਭਾ ਲੜਨ ਦੀਆਂ ਜੋਗੇ ਨਹੀਂ ਗਏ, ਹੁਣ ਤੁਰੇ ਫਿਰ ਟਪਲੀ ਵਜਾਈ, ਹੁਣ ਕਿਸਾਨਾਂ ਨੂੰ ਗਾਲਾਂ ਕੱਢਣ ਲੱਗ ਗਏ। ਇਹੀ ਜਾਖੜ ਸਾਹਿਬ ਸਭ ਤੋਂ ਵੱਧ ਕਿਸਾਨੀ ਅੰਦੋਲਨ ਦੇ ਦੌਰਾਨ ਕਿਸਾਨਾਂ ਦੇ ਵਕੀਲ ਦੇ ਤੌਰ ਤੇ ਬੋਲਦੇ ਸੀ, ਤੇ ਫਿਰ ਬਦਲਿਆ ਕੌਣ? ਇਹ ਜਾਖੜ ਸਾਹਿਬ ਤੇ ਸਾਰੀ ਦੁਨੀਆ ਤੈਅ ਕਰ ਲੈਣ। ਭਾਜਪਾ ਦੇ ਉਮੀਦਵਾਰਾਂ ਦਾ ਜਿਵੇਂ ਵਿਰੋਧ ਹੋ ਰਿਹਾ, ਅੰਸਰਾਜ ਅੰਸ ਕਹਿ ਰਹੇ ਨੇ ਕਿ ਜੇਕਰ ਮੈਂ 1 ਜੂਨ ਤੱਕ ਜਿੰਦਾ ਰਿਹਾ ਤਾਂ ਫਿਰ ਮਿਲਾਂਗਾ, ਭਾਵੁਕ ਹੋ ਗਏ ਅੰਸਰਾਜ ਹੰਸ ਹੋਰੀ। ਦੇਖੋ ਮੈਂ ਤੇ ਮੈਨੂੰ ਤਾਂ ਇੰਨਾ ਕੁ ਪਤਾ ਆ, ਕਿਉਂਕਿ ਅਸੀਂ ਆਪਣੀ ਕੰਪੇਨ 'ਚ ਲੱਗੇ ਹਾਂ, 2 ਮਹੀਨੇ ਹੋ ਗਏ ਅਸੀਂ ਹਰ ਘਰ ਦਾ ਕੁੰਡਾ ਖੜਕਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦਾ। ਗੱਲ ਇਹ ਆ ਵੀ ਕਿਸਾਨਾਂ ਨੂੰ ਉਹਨਾਂ ਦੀ ਆਪਣੀ ਰਾਜਧਾਨੀ 'ਚ ਬੀਜੇਪੀ ਸਰਕਾਰ ਨੇ ਜਾਣ ਤੋਂ ਰੋਕਿਆ। ਬੀਜੇਪੀ ਸਰਕਾਰ ਨੇ ਉੱਥੇ ਕੰਕਰੀਟ ਦੇ ਪਹਾੜ ਬਣਾ ਕੇ ਆਪਣੇ ਮੁਲਕ 'ਚ ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ। ਬੀਜੇਪੀ ਸਰਕਾਰ ਨੇ, ਮੋਦੀ ਸਰਕਾਰ ਨੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਅਤੇ ਹੁਣ ਫਿਰ ਕਿਸਾਨ ਆਪਣੇ ਪਿੰਡਾਂ 'ਚ ਨਹੀਂ ਵੜਨ ਦੇ ਰਹੇ? ਇਹ ਤਾਂ ਬਰਾਬਰ ਹੋ ਗਿਆ ਸਾਹਿਬ, ਕਿਉਂ? ਰਾਜਧਾਨੀ ਤਾਂ ਫਿਰ ਕਿਸਾਨਾਂ ਦੀ ਵੀ ਸੀ ਨਾ, ਬੀਜੇਪੀ ਇਕੱਲਿਆਂ ਦੀ ਆ, ਦਿੱਲੀ ਰਾਜ ਕਿਉਂ ਨਹੀਂ ਜਾਣ ਦਿੱਤਾ ਗਿਆ ਉਹਨਾਂ ਨੂੰ? ਸੁਨੀਲ ਜਾਖੜ ਨੇ ਹੁਣ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ, ਉਹਨਾਂ ਨੇ ਕਿਹਾ ਕਿ ਜਿਵੇਂ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ, ਉੱਥੇ ਘੇਰਿਆ ਜਾ ਰਿਹਾ ਭਾਜਪਾ ਦੇ ਉਮੀਦਵਾਰਾਂ ਨੂੰ, ਇਹਦਾ ਸਿੱਧਾ ਮਤਲਬ ਇਹ ਹੈ ਕਿ ਜਿਹੜੇ ਵੋਟਰ ਭਾਜਪਾ ਨੂੰ ਵੋਟ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਡਰਾਇਆ ਜਾਏਗਾ, ਉਹਨਾਂ ਨੂੰ ਘੇਰਾ ਪਾਇਆ ਜਾਏਗਾ, ਔਰ ਇਹ ਬੇਹੱਦ ਖਤਰਨਾਕ ਅਤੇ ਬੇਹੱਦ ਗਲਤ ਹੈ। ਇਸ ਤਰੀਕੇ ਨਾਲ ਭਾਜਪਾ ਦੇ ਉਮੀਦਵਾਰਾਂ ਨੂੰ ਵੋਟ ਪਾਉਣ ਦੇ ਲਈ ਭਾਜਪਾ ਦੇ ਜਿਹੜੇ ਵੋਟਰ ਨੇ ਉਹ ਨਹੀਂ ਆਉਣਗੇ? ਨਹੀਂ, ਮੇਰੇ ਤਾਂ ਮੈਂ ਤਾਂ ਅਜੇ ਤੱਕ ਕੋਈ ਕਿਸੇ ਨੂੰ, ਜਿੱਥੇ ਨੋਰਮਲ ਬੰਦੇ ਨੂੰ ਤਾਂ ਕੋਈ ਕਿਸਾਨ ਨਹੀਂ ਪਰੇਸ਼ਾਨ ਕਰ ਰਿਹਾ। ਹਾਂ, ਬੀਜੇਪੀ ਦੇ ਉਹ ਲੀਡਰ ਜਿਹੜੇ ਕਿਸਾਨਾਂ ਨੂੰ ਗਾਲਾਂ ਕੱਢਦੇ ਰਹੇ ਆ, ਜਿਹੜੇ ਕਿਸਾਨਾਂ ਨੂੰ ਮਾੜੇ ਸ਼ਬਦ ਬੋਲਦੇ ਰਹੇ ਆ, ਜਿਹੜੇ ਐਂਟੀ ਨੈਸ਼ਨਲ ਅਤੇ ਪਤਾ ਨਹੀਂ ਕਿਹੜੇ ਕਿਹੜੇ ਜੀਵੀ ਅੰਦੋਲਨ, ਜੀਵੀ ਤੋਂ ਲੈ ਕੇ ਪ੍ਰਧਾਨ ਮੰਤਰੀ ਵਰਗੇ ਮਜ਼ਾਕ ਉਡਾਉਂਦੇ ਰਹੇ ਆ, ਜਿਹੜੇ ਸਾਡੇ ਕਿਸਾਨਾਂ ਨੂੰ ਗਾਲਾਂ ਕੱਢਦੇ ਰਹੇ ਆ, ਉਹ ਪੋਲੀਟੀਕਲ ਲੀਡਰ ਭਾਜਪਾ ਦੇ, ਉਹਨਾਂ ਨੂੰ ਤਾਂ ਉਹਨਾਂ ਦਾ ਵਿਰੋਧ ਵੀ ਕਿਸਾਨ ਲੀਡਰ ਕਰ ਰਹੇ ਆ। ਆਮ ਲੋਕਾਂ ਦਾ ਵਿਰੋਧ ਕਿਸਾਨਾਂ ਨੇ ਨਾ ਪਹਿਲਾਂ ਕੀਤਾ ਨਾ ਹੁਣ ਕਰ ਰਹੇ। ਉਹ ਕਹਿੰਦੇ ਕਿ ਇੱਦਾਂ ਭਾਜਪਾ ਨੂੰ ਵੋਟ ਨਹੀਂ ਪਏਗੀ? ਨਹੀਂ, ਭਾਜਪਾ ਨੂੰ ਵੈਸੇ ਵੀ ਵੋਟ ਨਹੀਂ ਪੈਣੀ ਪੰਜਾਬ 'ਚ। ਪੰਜਾਬ ਜਿਹੜੀ ਧਰਤੀ ਆ ਪੰਕਜ ਜੀ, ਇਹ ਗੁਰੂਆਂ ਦੀ ਉਹ ਧਰਤੀ ਆ ਜਿੱਥੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ, ਸਰਬ ਸਾਂਝੀ ਵਾਲਤਾ ਦੀ ਗੱਲ ਹੈ, ਸਰਬਤ ਦੇ ਭਲੇ ਦੀ ਗੱਲ ਹੈ। ਨਫ਼ਰਤ ਦਾ ਜਿਹੜਾ ਬੀ ਹੈ ਉਹ ਪੰਜਾਬ ਦੀ ਧਰਤੀ 'ਤੇ ਨਹੀਂ ਉੱਗਣਾ। ਬੀਜੇਪੀ ਜਿੰਨਾ ਮਰਜ਼ੀ ਜ਼ੋਰ ਲਾ ਲਏ, ਇੱਥੇ ਹਿੰਦੂ ਮੁਸਲਿਮ, ਹਿੰਦੂ ਸਿੱਖ, ਹਿੰਦੂ ਈਸਾਈ, ਇਹ ਸਭ ਨਹੀਂ ਹੋਣਾ। ਇੱਥੇ ਅਸੀਂ ਸਾਰੇ ਪੰਜਾਬੀ ਹਾਂ, ਸਰਬਤ ਦੇ ਭਲੇ ਦੀ ਗੱਲ ਕਰਦੇ ਹਾਂ ਔਰ ਭਾਈਚਾਰੇ ਨਾਲ ਰਹਿੰਦੇ ਹਾਂ, ਬੀਜੇਪੀ ਜੋ ਮਰਜ਼ੀ ਕਰ ਲਏ। ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, BSP ਦੇ ਪ੍ਰਧਾਨ ਵੀ ਇੱਥੋਂ ਇਲੈਕਸ਼ਨ ਲੜ ਰਹੇ ਆ, ਮਾਇਆਵਤੀ ਵੀ ਇੱਥੇ ਆਏ, ਨਿਸ਼ਾਨੇ ਸਾਧੇ ਗਏ, ਔਰ ਵਿਜੇਂਦਰ ਸਿੰਗਲਾ ਨੇ, ਚੰਦੂ ਮਾਜਰਾ ਨੇ, ਸੁਭਾਸ਼ ਸ਼ਰਮਾ ਨੇ, ਕਿਸ ਤਰੀਕੇ ਦੀ ਫਾਈਟ ਦੇਖਦੇ ਹੋ? ਕਿਉਂਕਿ ਜਦੋਂ 5 ਗੁਣਾ ਮੁਕਾਬਲਾ ਹੋਵੇ
ਤਾਂ ਉਦੋਂ ਕਹਿੰਦੇ ਕਿ ਬਾਈ ਡਿਫਾਲਟ ਕੋਈ ਜਿੱਤ ਜਾਂਦਾ ਕਿਸੇ ਦੀ ਲਾਟਰੀ ਜਿਹੜੀ ਉਹ ਨਿਕਲ ਆਉਂਦੀ। ਦੇਖੋ ਜਿਹੜੇ ਇਹ ਆ ਇਹ ਤਿੰਨੇ ਬਾਹਰੀ ਕੈਂਡੀਡੇਟ ਹੈ। ਚੰਦੂ ਮਾਜਰਾ ਪਹਿਲਾਂ ਪਟਿਆਲੇ ਤੋਂ ਲੜਿਆ, ਫਿਰ ਉਹ ਵਿਧਾਨ ਸਭਾ ਲੜਨ ਚਲੇ ਗਿਆ ਪਾਤੜਾਂ ਵੱਲ, ਫਿਰ ਫਤਿਹਗੜ੍ਹ ਸਾਹਿਬ ਤੋਂ ਲੜਿਆ, ਹੁਣ ਆਨੰਦਪੁਰ ਸਾਹਿਬ ਆ ਗਿਆ। ਟਿਕਟ ਇਹ ਪਟਿਆਲੇ ਮੰਗਦਾ ਸੀ। ਸੋ ਜਿਹੜਾ ਦੂਜਾ ਹੈ ਸਿੰਗਲਾ, ਉਹ ਕਾਂਗਰਸ ਜਿਹੜੀ ਆ ਉਹ ਭਗੌੜਿਆਂ ਦੀ ਜਮਾਤ ਹੈ। ਜਿਹੜਾ ਤਾਂ ਸੰਗਰੂਰ ਵਾਲਾ ਸੀ ਉਹਨੂੰ ਆਨੰਦਪੁਰ ਸਾਹਿਬ ਭੇਜਤਾ, ਅਤੇ ਜਿਹੜਾ ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਜਿਹੜਾ ਬਠਿੰਡੇ ਵਾਲਾ ਰਾਜਾ ਵੜਿੰਗ ਲੁਧਿਆਣੇ ਭੇਜਤਾ, ਜਿਹੜਾ ਚੰਨੀ ਚਮਕੌਰ ਸਾਹਿਬ ਵਾਲਾ ਜਿਹੜਾ ਫਤਿਹਗੜ੍ਹ ਸਾਹਿਬ ਦੀ ਹੱਥ 'ਤੇ ਬੈਠਾ ਸੀ ਉਹਨੂੰ ਜਲੰਧਰ ਭੇਜਤਾ, ਸੋ ਮਨੀਸ਼ ਤਿਵਾਰੀ ਚੰਡੀਗੜ੍ਹ ਭੇਜਤਾ। ਇਹ ਭਗੌੜਿਆਂ ਦੀ ਜਮਾਤ ਹੈ ਔਰ ਆਨੰਦਪੁਰ ਸਾਹਿਬ ਵਾਲੇ ਲੋਕਾਂ ਨੂੰ ਬਹੁਤ ਗੁੰਮਰਾਹ ਕਰ ਲਿਆ ਕਾਂਗਰਸ ਨੇ, ਹੁਣ ਨਹੀਂ ਹੋਣਾ। ਲੋਕ ਜਾਗਰੂਕ ਹੈ, ਇਹ ਕੀ ਕਰਦੇ ਆ ਵੋਟਾਂ ਲੈ ਕੇ 4.5 ਸਾਲ ਵੜਦੇ ਨਹੀਂ ਆ, ਫਿਰ 5 ਸਾਲ ਫਿਰ ਕੈਂਡੀਡੇਟ ਬਦਲ ਕੇ ਘੱਲ ਦਿੰਦੇ ਆ। 3 ਵਾਰ ਹੋ ਚੁੱਕਿਆ ਜਿਹੜੇ ਚੰਦੂ ਮਾਜਰੇ ਹੋਣੇ ਆ, ਇਹ ਪੰਥ ਔਰ ਪੰਜਾਬ ਦੋਖੀ ਹੈ। ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਔਰ ਕਰਾਉਣ ਵਾਲਿਆਂ ਨੂੰ ਪੈਟਰੋਨੇਸ ਕੀਤਾ ਔਰ ਇਨਸਾਫ ਮੰਗਣ ਵਾਲਿਆਂ ਨੂੰ ਗੋਲੀਆਂ ਚਲਾਈਆਂ। ਔਰ ਇਹਨਾਂ 'ਤੇ ਇਹ ਵੀ ਆਰੋਪ ਹੈ ਚੰਦੂ ਮਾਜਰੇ ਹੋਣਾਂ 'ਤੇ, ਇਹਨਾਂ ਦੇ ਲੀਡਰਾਂ ਦੇ ਆਰੋਪ ਹੈ ਕਿ ਇਹ ਗੁਰੂ ਦੀ ਗੋਲਕ 'ਤੇ ਚੋਰ ਹੈ, ਕਿਉਂਕਿ ਗੁਰੂ ਦੇ ਗੋਲਕ 'ਚੋਂ ਜਿਹੜੇ ਇੰਪਲੋਈ ਗੁਰਦੁਆਰਿਆਂ 'ਚ ਜੀ ਪੀ ਸੀ ਉਹ ਇਹਨਾਂ ਦੇ ਕਰਮਚਾਰੀ ਹੈ। ਮੈਂ ਨਹੀਂ ਕਹਿੰਦਾ, ਸ਼੍ਰੋਮਣੀ ਅਕਾਲੀ ਦਲ ਦੀਆਂ ਸੀਨੀਅਰ ਲੀਡਰ ਬੀਬੀਆਂ ਕਹਿ ਰਹੀਆਂ, ਔਨ ਰਿਕਾਰਡ ਕੈਮਰੇ 'ਤੇ ਕਹਿ ਰਹੀਆਂ, ਇਹਨਾਂ ਨੇ ਸਾਡੇ ਜਥੇਦਾਰਾਂ ਨੂੰ ਬੇਇੱਜ਼ਤ ਕੀਤਾ। ਚੰਦੂ ਮਾਜਰੇ ਹੋਣਾਂ ਨੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਸੰਸਥਾ, ਉਹਨੂੰ ਜਿਹੜਾ ਆ ਆਪਣਾ ਜਿਹੜਾ ਇੱਕ ਜਿਹਨੂੰ ਕਹਿ ਦਿਓ ਕਰਿੰਦੇ ਬਣਾ ਕੇ ਰੱਖਿਆ ਹੋਇਆ। ਪੰਥ ਇਹਨਾਂ ਨੂੰ ਮਾਫ਼ ਨਹੀਂ ਕਰੂਗਾ। ਔਰ ਨਾਲੇ ਇਹਨਾਂ ਦੀ ਰਾਜਨੀਤੀ ਆਪਣੇ ਪੁੱਤਾਂ ਨੂੰ ਰਾਜਨੀਤੀ ਸੈੱਟ ਕਰਨ ਦੀ ਹੈ, ਇਹਨਾਂ ਦੀ ਪੰਜਾਬ ਦੇ ਪੁੱਤਾਂ ਨਾਲ ਕੋਈ ਹਮਦਰਦੀ ਨਹੀਂ ਹੈ। ਜਿਹੜਾ ਰਹਿ ਗਿਆ ਤੀਜਾ, ਉਹ ਤਾਂ ਬੀਜੇਪੀ ਦੀ ਵੈਸੀ ਨਫ਼ਰਤ ਦੀ ਰਾਜਨੀਤੀ, ਮੈਂ ਪਹਿਲਾਂ ਹੀ ਕਹਿਤਾ ਉਹ ਪੰਜਾਬ 'ਚ ਕਾਮਯਾਬ ਨਹੀਂ ਹੋਣੀ। ਇਸ ਕਰਕੇ ਅਸੀਂ ਮਿਹਨਤ ਕਰ ਰਹੇ ਹਾਂ। ਅਸੀਂ ਭਗਵੰਤ ਮਾਨ ਜੀ ਦੀ ਸਰਕਾਰ ਦੀਆਂ 2 ਸਾਲ ਦੀਆਂ ਉਪਲਬਧੀਆਂ, ਜਿਸ 'ਚ 43,000 ਸਰਕਾਰੀ ਨੌਕਰੀਆਂ, ਕੋਈ ਪੈਸਾ ਨਹੀਂ, ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ, ਕਿਸਾਨਾਂ ਨੂੰ ਨਹਿਰੀ ਪਾਣੀ ਅਤੇ ਨਿਰਵਿਘਨ ਬਿਜਲੀ, ਲੱਖਾਂ ਰੁਪਈਆ ਉਹਨਾਂ ਦਾ ਬਚਿਆ, 90% ਲੋਕਾਂ ਦੀ ਬਿਜਲੀ ਫ੍ਰੀ ਕੀਤੀ ਆ। ਲੋਕਾਂ ਦਾ ਇਸ ਮਹਿੰਗਾਈ ਦੇ ਜ਼ਮਾਨੇ 'ਚ, ਜਦੋਂ ਮੋਦੀ ਸਾਹਿਬ ਨੇ ਰਜੀਮ 'ਚ, ਮੋਦੀ ਸਾਹਿਬ ਦੇ ਰਜੀਮ 'ਚ ਹਾਈਐਸਟ ਲੈਵਲ 'ਤੇ ਮਹਿੰਗਾਈ ਔਰ ਬੇਰੁਜ਼ਗਾਰੀ ਹੈ, ਉਸ ਟਾਈਮ ਭਗਵੰਤ ਮਾਨ ਨੇ 90% ਲੋਕਾਂ ਦੀ ਬਿਜਲੀ ਫ੍ਰੀ ਕਰਕੇ ਇੱਕ ਇਕਨੋਮਿਕ ਰਿਲੀਫ ਦਿੱਤਾ ਹੈ। ਸਾਡਾ ਮੁਕਾਬਲਾ ਸਿਰਫ ਕੰਮਾਂ ਨਾਲ ਹੈ। ਅਸੀਂ ਵੱਧ ਤੋਂ ਵੱਧ ਕੰਮ ਕਰ ਰਹੇ ਹਾਂ ਔਰ ਸਾਨੂੰ ਲੋਕਾਂ ਦਾ ਆਸ਼ੀਰਵਾਦ ਡੈਫੀਨੇਟਲੀ ਮਿਲੂਗਾ। ਭਗਵੰਤ ਮਾਨ ਦੀ ਝੋਲੀ 'ਚ ਸ਼੍ਰੀ ਆਨੰਦਪੁਰ ਸਾਹਿਬ ਦੇ ਲੋਕ ਇਹ ਸੀਟ ਜਿੱਤ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਉਣਗੇ। ਸੁਖਬੀਰ ਬਾਦਲ ਕਹਿ ਰਹੇ, ਕਹਿੰਦੇ ਕਿ ਪੰਜਾਬੀਆਂ ਦੀ ਪਾਰਟੀ ਸਿਰਫ ਅਕਾਲੀ ਦਲ ਹੈ, ਬਾਕੀ ਪਾਰਟੀਆਂ ਜਿਹੜੀਆਂ ਉਹ ਸਾਰੀ ਦਿੱਲੀ ਤੋਂ ਚੱਲਦੀਆਂ ਨੇ, ਦਿੱਲੀ ਦੇ ਹਾਈਕਮਾਂਡ ਜਿਹੜੇ ਨੇ ਉਹ ਤੈਅ ਕਰਦੇ ਨੇ। ਅਕਾਲੀ ਦਲ ਬਾਦਲ ਜਿਹੜੀ ਆ ਉਹ ਪਰਿਵਾਰ ਦੀ ਪਾਰਟੀ ਹੈ ਪੰਜਾਬ ਦੀ, ਔਰ ਪੰਥ ਦਾ ਉਹਦੇ ਨਾਲ ਕੋਈ ਲੈਣਾ ਦਾ ਨਹੀਂ। ਜਿੰਨਾ ਪੰਥ ਔਰ ਪੰਜਾਬ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ, ਉਹਨਾਂ 'ਤੇ ਪੰਥ ਵਿਰੋਧੀਆਂ ਨੇ ਵੀ ਨਹੀਂ ਕੀਤਾ। ਕਾਲੇ ਕਾਨੂੰਨ ਬਣਾਉਣ ਵਾਲੇ ਇਹ ਬਾਦਲ ਪਰਿਵਾਰ, ਜਿਹੜਾ ਡੈਮ ਸੇਫਟੀ ਐਕਟ 2019 ਜਿਹਦੇ 'ਚ ਸਾਡੇ ਜਿਹੜੇ ਭਾਖੜਾ ਵਰਗੇ ਪ੍ਰਬੰਧ ਜਿਹੜੇ ਆ ਉਹ ਸੈਂਟਰ ਨੇ ਆਪਣੇ ਹੱਥ 'ਚ ਲੈ ਲਏ, ਉਹ ਉਸ ਟਾਈਮ ਕੈਬਨਿਟ ਦੇ ਹਿੱਸੇਦਾਰ ਬਾਦਲ ਪਰਿਵਾਰ, ਪੰਜਾਬ ਯੂਨੀਵਰਸਿਟੀ ਨੂੰ ਸੈਂਟਰ ਨੂੰ ਦੇਣ ਦੀ ਚਿੱਠੀ ਲਿਖਣ ਵਾਲੇ ਬਾਦਲ ਪਰਿਵਾਰ, ਚੰਡੀਗੜ੍ਹ 'ਚੋਂ ਸਾਰੇ ਆਫਿਸ ਟ੍ਰਾਂਸਫਰ ਕਰਕੇ ਮੋਹਾਲੀ ਔਰ ਨਿਊ ਚੰਡੀਗੜ੍ਹ 'ਚ ਕਰਨ ਵਾਲੇ ਬਾਦਲ ਪਰਿਵਾਰ, ਤੋਂ ਇਹ ਕਿੱਥੋਂ ਪੰਥ ਪੰਜਾਬ ਦੇ ਹੋ ਗਏ? ਇਹ ਸਿਰਫ ਇੱਕ ਪਰਿਵਾਰ ਦੀ ਪਾਰਟੀ ਆ ਜਿਹਦੇ 'ਚ ਪਿਓ ਮੁੱਖ ਮੰਤਰੀ, ਪੁੱਤ ਡਿਪਟੀ ਮੁੱਖ ਮੰਤਰੀ, 9 ਸੈਂਟਰ ਮਿਨਿਸਟਰ, ਸਾਲਾ ਮਿਨਿਸਟਰ, ਭਣਵਈਆ ਮਿਨਿਸਟਰ, ਇਹ ਇਹਨਾਂ ਦਾ ਪੂਰੀ ਪਾਰਟੀ ਆ। ਹੁਣ ਉਹਨਾਂ ਦਾ ਪੂਰਾ ਜ਼ੋਰ ਆਪਣੇ ਪਰਿਵਾਰ ਦੀ ਰਾਜਨੀਤੀ ਨੂੰ ਬਚਾਉਣ 'ਚ ਲੱਗਿਆ, ਕਿਉਂਕਿ ਉਹਨਾਂ ਦੀ ਰਾਜਨੀਤਿਕ ਜ਼ਮੀਨ ਜਿਹੜੀ ਆ 2022 'ਚ ਲੋਕਾਂ ਨੇ ਖਤਮ ਕਰਤੀ। ਅੱਛਾ, ਮੈਂ ਇੱਕ ਇੱਕ ਲੀਡਰ ਦਾ ਨਾਮ ਲਊਂਗਾ, ਇੱਕ ਇੱਕ ਲਾਈਨ ਜਿਹੜੀ ਤੁਹਾਡੇ ਮਨ 'ਚ ਆਉਂਦੀ ਹੋਵੇ ਰੈਪਿਡ ਫਾਇਰ ਦੀ ਤਰ੍ਹਾਂ। ਨਰਿੰਦਰ ਮੋਦੀ ਝੂਠ ਦੇ ਪਲੁੰਦਾ, ਰਾਹੁਲ ਗਾਂਧੀ ਮੈਨੂੰ ਲੱਗਦਾ ਵੀ ਨੋਨ ਪੋਲੀਟੀਕਲ, ਸੋਨੀਆ ਗਾਂਧੀ ਗ੍ਰੇਸਫੁਲ ਲੇਡੀ, ਪਰਨੀਤ ਕੌਰ
ਰਜਵਾੜਾ ਸ਼ਾਹੀ ਆ, ਡੈਮੋਕਰੈਟਿਕ ਜਿਹੜੇ ਪਾਰਲੀਮੈਂਟ ਡੈਮੋਕਰੇਸੀ ਚ ਕੋਈ ਕੰਟਰੀਬਿਊਸ਼ਨ। ਅਰਵਿੰਦ ਕੇਜਰੀਵਾਲ ਫਾਈਟਰ, ਲੜਾਕੂ ਔਰ ਦੇਸ਼ ਦੇ ਸੰਵਿਧਾਨ ਲੋਕਤੰਤਰ ਨੂੰ ਲੜਨ ਵਾਲਾ। ਰਵਨੀਤ ਸਿੰਘ ਬਿੱਟੂ ਬੜਬੋਲਾ, ਕੰਟਰੋਵਰਸੀ ਕ੍ਰੀਏਟਰ ਤੇ ਪੂਰੀ ਤਰ੍ਹਾਂ ਪਾਰਲੀਮੈਂਟ ਡੈਮੋਕਰੇਸੀ ਚ ਪੂਰੀ ਤਰ੍ਹਾਂ ਫੇਲ ਲੀਡਰ। ਰਾਜਾ ਵੜਿੰਗ ਪੱਲੇ ਹੀ ਕੱਖ ਨਹੀਂ। ਸੁਖਬੀਰ ਬਾਦਲ ਸੁਖਬੀਰ ਬਾਦਲ ਤਰਸਯੋਗ ਲੀਡਰ। ਭਗਵੰਤ ਮਾਨ ਸਰ ਇਮਾਨਦਾਰ, ਜ਼ਿੰਮੇਵਾਰ, ਜਵਾਬਦੇਹ, ਪੰਜਾਬ ਦਾ ਆਮ ਪਰਿਵਾਰ ਚੋਂ ਨਿਕਲਿਆ ਪੰਜਾਬ ਦਾ ਪੁੱਤ। ਬਲਵਿੰਦਰ ਸਿੰਘ ਕੰਗ ਸਧਾਰਨ, ਨਿਮਾਣਾ ਜਾ ਔਰ ਜ਼ਿੰਮੇਵਾਰੀ ਨਾਲ ਆਪਣੀ ਜਿਹੜੀ ਭੂਮਿਕਾ ਨੂੰ ਅਦਾ ਕਰਨ ਲਈ ਮਿਹਨਤ ਕਰਨ ਵਾਲਾ ਇਨਸਾਨ। ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਸਿਖਰਾਂ ਦੇ ਉੱਤੇ ਹੈ, ਅਰਵਿੰਦ ਕੇਜਰੀਵਾਲ ਪ੍ਰਚਾਰ ਕਰਨ ਦੇ ਲਈ ਆ ਰਹੇ ਹੈ, ਤਾਂ ਦੂਜੇ ਪਾਸੇ ਭਾਜਪਾ ਦੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਨਰਿੰਦਰ ਮੋਦੀ ਤੋਂ ਲੈ ਕੇ ਅਮਿਤ ਸ਼ਾਹ ਤੋਂ ਲੈ ਕੇ ਯੋਗੀ ਤੱਕ ਪੰਜਾਬ 'ਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਕਿਉਂਕਿ ਕੁਛ ਹੀ ਦਿਨ ਬਚੇ ਨੇ, ਫੈਸਲਾ ਲੋਕਾਂ ਨੇ ਕਰਨਾ ਕਿਸ ਨੂੰ ਜਿਤਾਉਣਾ, ਲੇਕਿਨ ਨਿਊਜ਼ 18 ਇੱਕ ਅਪੀਲ ਜ਼ਰੂਰ ਕਰੇਗਾ ਕਿ ਕਿਸੇ ਨੂੰ ਵੀ ਜਿਤਾਓ, ਕਿ ਕੋਈ ਵੀ ਉਮੀਦਵਾਰ ਜਿੱਤੇ ਲੇਕਿਨ ਵੋਟ ਜ਼ਰੂਰ ਪਾਓ, ਵੋਟ ਪਾਉਣਾ ਤੁਹਾਡਾ ਅਧਿਕਾਰ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਪੰਕਜ ਭਾਈ, ਨਿਊਜ਼ 18, ਸ੍ਰੀ ਅਨੰਦਪੁਰ ਸਾਹਿਬ।